वालेकुम दोस्तों, की हाल आ दोस्तों। आ ਜਿਹੜੇ ਗੁਟਕੇ ਹੁੰਦੇ ਆ ਨਾ, ਆ ਪਾਣੀ ਵਿੱਚ ਐਸਲੀਏਟ ਹੋਈਦੇ ਆ ਇਹ, ਤਾਂ ਕਿ ਗੋਸ਼ਤ ਵਿੱਚ ਲੱਕੜ ਦੀ ਬੋ ਨਾ ਰਲੇ। ਲੱਕੜ ਦੀ ਬੋ ਰਲ ਜਾਵੇ ਗੋਸ਼ਤ ਵਿੱਚ, ਫਿਰ ਗੋਸ਼ਤ ਖਾਣ ਦਾ ਮਜ਼ਾ ਨਹੀਂ ਰਹਿੰਦਾ, ਮਜ਼ਾ उड़ जाता। लाइक करना, सब्सक्राइब करना, शेयर करना। जुनैद प्लम्बर।